ਪਹਿਲਾਂ ਤਾਂ ਮੈਂ ਫਤਿਹ ਬੁਲਾਉਣੀ ਚਾਹੁੰਦਾ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਜਸਪ੍ਰੀਤ ਸਿੰਘ ਹੌਬੀ, ਪ੍ਰਧਾਨ ਸਟੂਡੈਂਟਸ ਫੈਡਰੇਸ਼ਨ SDF। ਸਰ, ਅਗਰ ਗੱਲ ਕੀਤੀ ਜਾਵੇ ਪੰਜਾਬ ਦੀ, ਕਿ ਅਗਰ ਪੰਜਾਬ ਦੇ ਵਿੱਚ ਜੇ ਆ ਨੌਕਰੀਆਂ ਮਿਲਣਗੀਆਂ ਤੇ ਤੁਹਾਨੂੰ ਨਹੀਂ ਲੱਗਦਾ ਕਿ ਕਿਤੇ ਨਾ ਕਿਤੇ ਗੈਂਗਸਟਰ ਜਿਹੜੇ ਹੈਗੇ ਆ ਉਹ ਖਤਮ ਹੋਣਗੇ? ਬਹੁਤ ਵੱਡੀ ਗੱਲ ਤੁਸੀਂ ਕਹੀ ਹੈ। ਦੇਖੋ, ਪੰਜਾਬ ਦੇ ਵਿੱਚ ਗੈਂਗਸਟਰ ਕਿਉਂ ਬਣ ਰਿਹਾ? ਮਿਸਗਾਈਡੈਂਸ, ਜਿਹੜੀ ਮਿਸਗਾਈਡ ਹੋ ਰਹੇ ਨੇ ਬੱਚੇ, ਪਲੱਸ ਨੌਨ ਇੰਪਲੋਇਮੈਂਟ, ਇੰਪਲੋਇਮੈਂਟ ਹੀ ਨਹੀਂ ਹੈ। ਮੈਂ ਇਸ ਗੱਲ ਲਈ ਤਾਂ ਜਿਹੜੀ ਮੌਜੂਦਾ ਸਰਕਾਰ ਹੈ, ਮੈਂ ਉਹਨਾਂ ਨੂੰ ਵੀ ਐਜ਼ ਸਟੂਡੈਂਟ ਫੈਡਰੇਸ਼ਨ ਪ੍ਰੈਜ਼ੀਡੈਂਟ ਦੀ ਹੈਸੀਅਤ ਨਾਲ ਰਿਕੁਐਸਟ ਕਰੂੰਗਾ, ਪੰਜਾਬ ਗੌਰਮੈਂਟ ਨੂੰ ਕੀ ਕਰਨਾ ਚਾਹੀਦਾ, ਜਿੰਨੇ ਨੌਜਵਾਨ ਘਰ ਬੈਠੇ ਨੇ ਉਹਨਾਂ ਦੀ ਐਜੂਕੇਸ਼ਨ ਯੋਗਤਾ ਦੇ ਅਕੋਰਡਿੰਗਲੀ, ਜੇ ਗਵਰਨਮੈਂਟ 'ਚ ਨੌਕਰੀਆਂ ਨਹੀਂ ਦੇ ਸਕਦੇ, ਜਿੱਦਾਂ ਭਾਰਤ ਸਰਕਾਰ ਵੱਲੋਂ ਇੱਕ ਸਕੀਮ ਚੱਲਦੀ PMRY, ਪ੍ਰਾਈਮ ਮਿਨਿਸਟਰ ਰੋਜ਼ਗਾਰ ਯੋਜਨਾ, ਉਹਦੇ ਅਕੋਰਡਿੰਗਲੀ ਸਟੇਟ ਗਵਰਨਮੈਂਟ ਨੂੰ ਚਾਹੀਦਾ ਜਿੰਨੇ ਪੇਂਡੂ ਬੱਚੇ, ਸ਼ਹਿਰੀ ਬੱਚੇ ਘਰ ਬੈਠੇ ਨੇ ਉਹਨਾਂ ਨੂੰ ਬਿਨਾਂ ਇੰਟਰਸਟ ਤੋਂ ਲੋਨ ਦੇਣ। ਕੋਈ 1 ਲੱਖ ਦੀ ਯੋਗਤਾ, ਕੋਈ 2 ਦੀ, ਉਹਨਾਂ ਨੂੰ ਬਿਜ਼ਨਸਿਸ ਨਾਲ ਉਹਨਾਂ ਦੀਆਂ ਪ੍ਰੋਜੈਕਟ ਰਿਪੋਰਟਸ ਲੈਣ ਕਿ ਜੇ ਵੀ ਇੱਕ ਸਟੂਡੈਂਟ ਨੂੰ ਪੁੱਛਣ ਵੀ ਜੇ ਤੈਨੂੰ 2 ਲੱਖ ਰੁਪਈਆ ਬਿਨਾਂ ਵਿਆਜ ਤੋਂ ਦਿੱਤਾ ਜਾਵੇ ਤਾਂ ਤੂੰ ਕੀ ਕਰੇਗਾ? ਡੈਰੀ ਡਿਵੈਲਪਮੈਂਟ, ਹਰ ਇੱਕ ਪੇਂਡੂ ਜ਼ਿਮੀਂਦਾਰ ਜਾਂ ਉਹਦਾ ਬੱਚਾ ਘਰ ਇੱਕ ਡੈਰੀ ਦਾ ਬਿਜ਼ਨਸ ਕਰ ਸਕਦਾ ਜੇ ਉਹਨੂੰ 2-4 ਲੱਖ ਗਵਰਨਮੈਂਟ ਵੱਲੋਂ ਮਿਲੇ। ਦੂਜੀ ਗੱਲ, ਗਵਰਨਮੈਂਟ ਨੂੰ ਚਾਹੀਦਾ ਐਜੂਕੇਸ਼ਨ ਲੋਨ ਹੈ ਜਿਹੜਾ ਉਹ ਘੱਟ ਕਰੇ। ਕਾਰਾਂ, ਕੋਠੀਆਂ 8-10% 'ਤੇ ਲੋਨ ਮਿਲ ਰਹੇ ਨੇ। ਕਿਸਾਨੀ ਤਰਜ 'ਤੇ ਇੱਕ ਬੱਚਾ ਜੇ ਬਾਹਰ ਪੜ੍ਹਨਾ ਚਾਹੁੰਦਾ, ਕਿਸਾਨੀ ਤਰਜ 4% ਲੋਨ ਹੈ, 4-6। ਐਜੂਕੇਸ਼ਨ ਲੋਨ 4-6 ਕਿਉਂ ਨਹੀਂ ਹੋ ਰਿਹਾ? ਉਹ 12% 'ਤੇ ਕਿਉਂ ਹੋ ਰਿਹਾ? ਉਹ ਕਿਉਂ ਹੋ ਰਿਹਾ? ਗਵਰਨਮੈਂਟ ਨੂੰ ਵੱਡੇ ਵੱਡੇ ਭਾਸ਼ਣ ਦੇਣ ਦੇ ਬਦਲੇ ਸਭ ਤੋਂ ਪਹਿਲਾਂ ਤਾਂ ਗਰਾਊਂਡ ਲੈਵਲ 'ਤੇ ਇਸ ਚੀਜ਼ ਦੀ ਇੱਕ ਇੰਪਲੀਮੈਂਟੇਸ਼ਨ ਕਰਨੀ ਪਊਗੀ ਵੀ ਯੂਥ ਨੂੰ, ਸਟੂਡੈਂਟ ਨੂੰ ਬਿਜ਼ੀ ਕਿਵੇਂ ਕਰਨਾ। ਆਪੇ ਗੈਂਗਸਟਰ ਨਹੀਂ ਬਣੂਗਾ। ਲੋਨ ਸਸਤੇ ਕਰਨ, ਕਾਰੋਬਾਰਾਂ ਲਈ 1-1-2% 'ਤੇ ਲੋਨ ਦੇਣ। ਮੈਂ ਹੈਰਾਨ, ਹਰ ਸਰਕਾਰ ਕਹਿੰਦੀ ਆ ਇੰਨਾ ਕਰਜ਼ਾ ਮਾਫ਼। ਠੀਕ ਹੈ, ਸਾਡੇ ਵੀ ਬੜੇ ਜ਼ਿਮੀਂਦਾਰਾਂ ਦੇ ਮੁੰਡੇ ਨੇ, ਕਰਜ਼ਾ ਕਿਸਾਨੀ ਵੀ ਮਾਫ਼ ਹੋਣਾ ਚਾਹੀਦਾ, ਚਲੋ ਉਹਦੇ ਤਰਜ਼ 'ਤੇ ਸਟੂਡੈਂਟਾਂ ਲਈ ਤਾਂ ਕੁਛ ਕਰਨ। ਫਿਰ ਜੋਬਸ ਆਈਡੈਂਟੀਫਾਈ ਕਰਨ, ਤੁਸੀਂ ਕੋਈ ਅਦਾਰਾ ਖੋਲ੍ਹਣਾ ਕੁਛ ਹੈ, ਯੂਥ ਨੂੰ ਪ੍ਰਾਇਓਰਿਟੀ ਦਿਓ। 60-60 ਸਾਲ ਦੇ ਬੰਦੇ ਜਿਹੜੇ ਰਿਟਾਇਰ ਹੋ ਗਏ ਨੇ, ਆ BPCS ਤੁਰੇ ਫਿਰਦੇ ਨੇ ਪੰਜਾਬ 'ਚ, 100 ਹੋਣੇ ਆ, 2-2 ਲੱਖ ਰੁਪਏ ਉਹਨਾਂ ਦੀਆਂ ਤਨਖਾਹਾਂ, BP ਸ਼ੂਗਰ ਦੀਆਂ ਗੋਲੀਆਂ ਲੈ ਕੇ ਦਫ਼ਤਰ ਬਹਿੰਦੇ ਨੇ। ਉਹਨਾਂ ਨੂੰ ਠੇਕੇ 'ਤੇ ਭਰਤੀ ਕਰਨ ਦੇ ਬਦਲੇ ਯੂਥ ਨੂੰ ਕਿਉਂ ਨਹੀਂ ਇੰਪਲੋਇਮੈਂਟ ਦਿੰਦੇ? PCS ਦਾ ਐਗਜ਼ਾਮ ਕੱਢਣ, PPS ਦਾ ਐਗਜ਼ਾਮ ਕੱਢਣ, ਜਨਰਲ ਐਗਜ਼ਾਮਸ ਕੱਢਣ। ਮੈਂ ਦੇਖ ਰਿਹਾ ਇੱਕ ADC ਰਿਟਾਇਰ ਹੁੰਦਾ, ਉਹ ਮਿੰਤਾਂ ਕਰ, ਉਹ ਜਾ ਕੇ ਉੱਥੇ ਸੈਕਟਰੀਏਟ ਜਾਂਦਾ, ਸਰਕਾਰ ਨੂੰ 10-20 ਲੱਖ ਰੁਪਈਆ ਦਿੰਦਾ ਅਤੇ 2-4 ਸਾਲ ਹੀ ਫਿਰ ਨੌਕਰੀ ਲਿਆਉਂਦਾ। ਐਡਾ ਪੂਅਰ ਸਿਸਟਮ ਹੋ ਚੁੱਕਾ ਕਿ ਇਹਨਾਂ ਕੋਲ ਨੌਜਵਾਨ ਹੈ ਨਹੀਂ ਸਰਕਾਰਾਂ ਕੋਲ। ਰਿਟਾਇਰਡ ਅਫਸਰਾਂ ਨੂੰ ਦੁਬਾਰਾ, ਰਿਟਾਇਰਡ ਅਫਸਰ ਜਿਹੜੇ ਬੰਦੇ ਨੇ ਕੰਮ ਹੀ ਨਹੀਂ ਕਰਨਾ। ਮੈਂ ਇਹੋ ਜਿਹੇ PCS ਅਫਸਰ ਦੇਖੇ, ਇਹੋ ਜਿਹੇ ਮੈਂ ਨਾਂ ਨਹੀਂ ਲੈਣਾ, ਹਫ਼ਤੇ 'ਚ 2 ਦਿਨ ਦਫ਼ਤਰ ਜਾਂਦੇ ਨੇ, ਇਹ ਫਿਰ ਉਹਨਾਂ ਨੂੰ ਨੌਕਰੀਆਂ ਦੇਈ ਜਾਂਦੇ ਨੇ। ਸੋ ਦ ਗਵਰਨਮੈਂਟ ਮਸਟ ਹੈਵ ਚੇਂਜ ਦਾ ਸਿਸਟਮ। ਗਵਰਨਮੈਂਟ ਨੂੰ ਯੂਥ ਨੂੰ ਅੱਗੇ ਲਿਆਉਣ ਲਈ ਇੰਪਲੋਇਮੈਂਟ ਕਰਨੀ ਚਾਹੀਦੀ। ਜਿਹੜੇ ਬਜ਼ੁਰਗ ਨੇ, ਸਾਡੇ ਮਾਂ ਬਾਪ ਨੇ, ਰਿਟਾਇਰ ਹੋ ਗਏ ਨੇ, ਉਹਨਾਂ ਨੂੰ ਘਰ ਬਿਠਾਉਣਾ ਚਾਹੀਦਾ, ਪੈਨਸ਼ਨ ਬਹੁਤ ਹੈ ਉਹਨਾਂ ਲਈ। ਨੌਜਵਾਨਾਂ ਨੂੰ ਨੌਕਰੀਆਂ ਦੇਣ, ਉਹਨਾਂ ਨੂੰ ਪੈਨਸ਼ਨ ਦੇ ਨਾਲ ਸੈਲਰੀਜ਼ ਨਾ ਦੇਣ, ਤਨਖਾਹਾਂ ਨਾ ਦੇਣ। ਸੋ ਇੰਪਲੋਇਮੈਂਟ ਇਜ਼ ਵੈਰੀ ਇੰਪੋਰਟੈਂਟ।